ਆਈਜੀ ਪੰਜਾਬ ਡਾਕਟਰ ਉਸਮਾਨ ਅਨਵਰ, ਸੀਸੀਪੀ ਲਾਹੌਰ ਬਿਲਾਲ ਸਦੀਕ, ਐਸਐਸਪੀ ਇਨਵੈਸਟੀਗੇਸ਼ਨ ਅਨੋਸ਼ ਮਸੂਦ ਔਰ ਡੀਆਈਜੀ ਇਨਵੈਸਟੀਗੇਸ਼ਨ ਜ਼ਿਸ਼ਾਨ ਅਸਗਰ, ਇਨਕੀ ਸਿਫਾਰਿਸ਼ਾਂ ਆਜ ਮੈਂ ਆਪਕੋ ਬਤਾਊਂਗਾ ਸਿਫਾਰਿਸ਼ਾਂ ਕਿਆ ਹੈਂ ਔਰ ਯੇ ਅਬ ਸਾਰੇ ਜਾ ਰਹੇ ਹੈਂ ਕਿ ਨਹੀਂ ਜਾ ਰਹੇ। ਸਬਸੇ ਪਹਿਲੇ ਤੋ ਮੈਂ ਸੀਸੀਪੀ ਲਾਹੌਰ ਕੀ ਬਾਤ ਕਰੂੰਗਾ। ਹਮਜ਼ਾ ਸ਼ਹਿਬਾਜ਼ ਸ਼ਰੀਫ ਨੇ ਇਨਕੀ ਸਿਫਾਰਿਸ਼ ਕੀ ਥੀ, ਉਨਕੇ ਬੜੇ ਬੈਸਟ ਫਰੈਂਡ ਹੈਂ, ਆਈਜੀ ਪੰਜਾਬ ਕੇ ਖੁਆਬ ਦੇਖ ਰਹੇ ਥੇ, ਮਰੀਮ ਨੇ ਵੋ ਚਕਨਾ ਚੂਰ ਕਰ ਦੀ ਹੈਂ, ਬਿਲਕੁਲ ਨਹੀਂ, ਸੀਸੀਪੀ ਲਾਹੌਰ ਵੀ ਨਹੀਂ ਰਹਿ ਸਕੇਂਗੇ, ਡਾਕਟਰ ਅਨੋਜ ਮਸੂਦ ਜੋ ਹੈ ਵੋ ਰਹਿ ਜਾਏਗੀ ਕਿਉਂਕਿ ਉਨਕੇ ਸਿਫਾਰਿਸ਼ੀ ਹੈ ਸਰਦਾਰ ਅਯਾਜ਼ ਸਾਦਿਕ, ਸਪੀਕਰ ਕੌਮੀ ਅਸੈਂਬਲੀ ਹੈ, ਵੋ ਰਹਿ ਜਾਏਗੇ। ਜ਼ਿਸ਼ਾਨ ਅਸਗਰ ਕੇ ਸਿਫਾਰਿਸ਼ੀ ਹੈ, ਮਰੀਮ ਨਵਾਜ਼ ਸਾਹਿਬਾ ਕੇ ਇੰਤਹਾਈ ਕੁਰਬਤ ਰੱਖਣੇ ਵਾਲੇ ਖੋਖਰ ਬਰਾਦਰਾਨ, ਜ਼ਿਸ਼ਾਨ ਅਸਗਰ ਵੀ ਕੰਟੀਨਿਊ ਕਰੇਂਗੇ। ਡਾਕਟਰ ਉਸਮਾਨ ਅਨਵਰ ਕੇ ਸਿਫਾਰਿਸ਼ੀ ਬੜੀ ਹੈਰਤ ਅੰਗੇਜ਼ ਬਾਤ ਹੈ ਕਿ ਸੀਸੀਪੀ ਲਾਹੌਰ ਹੈ। ਸੀਸੀਪੀ ਲਾਹੌਰ ਨੇ ਡਾਕਟਰ ਉਸਮਾਨ ਅਨਵਰ ਕੋ ਬਤੌਰ ਆਈਜੀ ਪੰਜਾਬ ਤਾਇਨਾਤ ਕਰਵਾਇਆ ਥਾ ਕਿਉਂਕਿ ਸੀਸੀਪੀ ਲਾਹੌਰ ਮੋਹਸਿਨ ਨਕਵੀ ਕੇ ਵੀ ਬੜੇ ਕਰੀਬੀ ਦੋਸਤ ਹੈਂ। ਕਹਤੇ ਹੈਂ ਕਿ ਸਿਫਾਰਿਸ਼ ਕਲਚਰ ਕੋ ਖਤਮ ਕਰਨਾ ਔਰ ਖੁਦ ਸਿਫਾਰਿਸ਼ੋਂ ਪੇ ਤਾਇਨਾਤ ਹੋਤੇ ਹੈ।